ਸਕੂਟਰੀ ਦਾ ਇੰਜਣ ਵੀਰੋ ਸਲੰਸਰ ਵਧੀਆ ਠੀਕ ਆ ਤੇ ਇਹ ਕੰਮ ਕਰਾ ਰਹੇ ਆ। ਇੰਜਣ ਦੇਖੋ ਸਾਰਾ ਖੁੱਲਿਆ ਪਿਆ ਸਕੂਟਰੀ ਦਾ, ਕੈਪਟਾ ਵਗੈਰਾ ਦਾ ਸੀ ਠੀਕ ਹੈ ਜੀ। ਖੋਲ ਰਿਹਾ ਬਾਈ ਠੀਕ ਹੈ ਜੀ। ਬੜੇ ਪਿੰਡ ਰੋਡ ਤੇ ਕਰਾਇਆ ਠੀਕ ਹੈ ਜੀ। ਤੇ ਬਾਈ ਖੋਲ ਰਿਹਾ ਇੰਜਣ। ਟਿਕਟਾਂ ਪੈਣੇ ਵਾਲੀਆਂ ਸੀ ਸਕੂਟਰ ਦੀਆਂ, ਟਿਕਟਾਂ ਪਾਉਣ ਵਾਲੀਆਂ ਸੀ ਠੀਕ ਹੈ ਜੀ ਆਹ ਵਾਲੀਆਂ। ਤੇ ਸੈਲਫ ਨਹੀਂ ਚੱਲਦੀ, ਕਿੱਕ ਨਹੀਂ ਵੱਜਦੀ ਸੀ ਤਾਂ ਕਰਕੇ ਠੀਕ ਹੈ ਜੀ। ਟਾਇਰ ਵੀ ਲੱਗਦਾ ਗਿਆ, ਇਹ ਵੀ ਖਰਚਾ ਖੜਾ ਆ ਠੀਕ ਹੈ ਜੀ। ਖਰਚਾ ਇਹ ਸਕੂਟਰੀਆਂ ਪੁਰਾਣੀਆਂ ਖਰਚਾ ਲਾਉਂਦੀਆਂ ਬਹੁਤ ਆ, ਪਤਾ ਨਹੀਂ ਕੀ ਗੱਲ ਹੈ ਇਹਨਾਂ ਦੇ ਇੰਜਣ ਨੂੰ ਪ੍ਰੋਬਲਮ ਬਹੁਤ ਪੈਂਦੀ ਆ ਠੀਕ ਹੈ ਜੀ। ਮਹੀਨੇ 2 ਮਹੀਨੇ ਬਾਅਦ ਖਰਾਬ ਹੋਈਆਂ ਰਹਿੰਦੀਆਂ ਹੈ ਨਾ। ਮੋਟਰਸਾਈਕਲ ਹਲੇ ਸਹੀ ਆ, ਮੋਟਰਸਾਈਕਲ ਵਾਲੇ ਤੇਲ ਵੀ ਵਗੈਰਾ ਘੱਟ ਖਾਂਦੇ ਆ। ਸਕੂਟਰੀ ਵੈਸੇ 30 ਦੀ 35 ਦੀ ਐਵਰੇਜ ਕਰਦੀ ਵੀਰੋ ਠੀਕ ਆ। ਸਲੰਸਰ ਬਾਈ ਨੇ ਖੋਲ੍ਹ ਦਿੱਤਾ ਉੱਦਾਂ ਠੀਕ ਆ ਸਾਰਾ ਹੀ। ਬਾਕੀ ਕਰੂਗਾ ਬਾਈ ਆ ਕੇ ਹੈ ਨਾ। ਤੇ ਪੁਰਾਣੀਆਂ ਸਕੂਟਰੀਆਂ ਐਵਰੇਜ ਵੀਰ ਬਹੁਤ ਘੱਟ ਕਰਦੀਆਂ ਸਾਰੀਆਂ। ਹੋਰ ਟਿਕਟਾਂ ਟੁਕਟਾਂ ਦਾ ਜ਼ਿਆਦਾ ਕੰਮ ਹੁੰਦਾ ਠੀਕ ਹੈ ਜੀ। ਚਾਈਨਾ ਚੂਨਾ ਵੀ ਆਉਂਦੀਆਂ ਦੇਖ ਲਓ ਕਿਵੇਂ ਬਣਾਇਆ, ਕਿੰਨਾ ਦਿਮਾਗ ਲੱਗਾ ਹੈ ਨਾ ਕਿ ਇੰਜਣ ਬਣਾਉਣ ਦੇ ਵਿੱਚ ਕਿਹੜੇ ਹਿਸਾਬ ਨਾਲ ਚੱਲਦਾ, ਕਿਹੜੇ ਹਿਸਾਬ ਨਾਲ ਤੇਲ, ਕਿੰਨਾ ਦਿਮਾਗ ਵਰਤਿਆ ਹੋਊਗਾ ਜਿਸ ਬੰਦੇ ਨੇ ਬਣਾਇਆ ਇੰਜਣ ਠੀਕ ਹੈ ਜੀ। ਤੇ ਬਾਕੀ ਬਣੇ ਰਹੋ। ਉਹ ਜੀ ਬਾਲ ਐਨ ਘਸਿਆ ਆ ਠੀਕ ਹੈ ਤਾਂ ਕਰਕੇ ਸਟਾਰਟ ਨਹੀਂ ਹੁੰਦੀ। ਉਹ ਬਾਈ ਨੇ ਖੋਲ੍ਹ ਲਿਆ ਇੰਜਣ, ਸਾਰਾ ਇੰਜਣ ਖੋਲ੍ਹ ਲਿਆ। ਆਹ ਨਵਾਂ ਬਾਲ ਦੇਖੋ ਕਿੰਨਾ ਫਰਕ ਆ ਪੁਰਾਣੇ ਜੀ ਤੇ ਨਵੇਂ ਦੇਖਦੇ ਹਾਂ। ਆਹ ਨਵਾਂ ਵੀਰੋ ਆਹੋ ਆਹ ਦੇਖ ਲਈ ਕਿੱਧਰ ਗਿਆ ਪੁਰਾਣਾ, ਕਿੱਧਰ ਪੁਰਾਣਾ ਦੇਖੋ ਕਿੰਨਾ ਫਰਕ ਆ, ਸਾਰਾ ਘਸਿਆ ਆ ਠੀਕ ਹੈ ਜੀ। ਆਹ ਨਵਾਂ ਦਾ ਇੱਧਰ ਉੱਧਰਲੀ ਸਾਈਡ 'ਤੇ ਵਾਲ ਹੁੰਦਾ ਇਹ ਆਹ ਦੇਖੋ। ਇੱਕ ਸਹੀ ਆ ਮੇਰੇ ਖਿਆਲ, ਇੱਕ ਸਹੀ ਆ ਜੋੜੀ ਪੈਣੀ ਵੀਰ। ਉਹ ਵੀ ਦੂਜਾ ਹੋਇਆ ਆ ਨਾ, ਸਾਰਾ ਹੀ ਘਸਿਆ ਆ ਠੀਕ ਹੈ ਜੀ। ਇਹ ਬਾਲ ਆ, ਇਹਦੇ ਕਰਕੇ ਸਕੂਟਰੀ ਨਹੀਂ ਸਟਾਰਟ ਹੁੰਦੀ ਠੀਕ ਹੈ ਜੀ। ਕਿੱਕਾਂ ਲੈਂਦੀ ਆ, ਸੈਲਫਾਂ ਲੈਂਦੀ ਆ ਤਾਂ ਕਰਕੇ ਸਕੂਟਰੀ ਦੀ ਪ੍ਰੋਬਲਮ ਆਉਂਦੀ ਆ ਠੀਕ ਹੈ ਜੀ। ਤੇ ਉਹਦੇ ਬਾਈ ਪਾਉਣ ਲੱਗਾ ਹੁਣ ਬਾਲ ਦੂਜਾ ਵੀ। ਮਿਹਨਤ ਤਾਂ ਬਹੁਤ ਹੈ ਵਿੱਚ ਨਾ, ਇੱਦਾਂ ਦੇ ਕੰਮਾਂ ਦਿਮਾਗ ਵੀ ਵਰਤਣਾ ਪੈਂਦਾ। ਦੇਖ ਲਓ ਕਿੱਦਾਂ ਬੰਦਿਆਂ ਨੇ ਜਿਹਨੇ ਇੰਜਣ ਬਣਾਇਆ ਕਿੰਨਾ ਦਿਮਾਗ ਲਾਇਆ, ਕਿਹੜੀ ਕਿਹੜੀ ਚੀਜ਼ 'ਤੇ ਸਟਾਰਟ ਹੁੰਦੀ ਹੈ, ਕਿਹੜੀ ਕਿਹੜੀ ਚੀਜ਼ ਪੈਂਦੀ ਹੈ ਵਿੱਚ ਠੀਕ ਹੈ ਜੀ। ਕਿੱਥੇ ਕੀ ਟਿਕਣਾ, ਕਿੰਨਾ ਦਿਮਾਗ ਯੂਜ਼ ਕੀਤਾ ਆ ਇੰਜਣ ਬਣਾਉਣ 'ਤੇ। ਲਓ ਜੀ ਦੂਜਾ ਬਾਲ ਵੀ ਖੁੱਲ੍ਹ ਗਿਆ ਸਾਰਾ ਹੀ। ਇਹ ਵੀ ਦੇਖੋ ਲੈ, ਇਹ ਵੀ ਘਸਿਆ ਹੀ ਆ, ਇਹ ਵੀ ਘਸਿਆ ਹੀ ਆ ਸਾਰਾ। ਰਾਜ ਖੜ ਜਾਣੀ ਸੀ ਹੈ ਨਾ, ਖੜਦੀ ਮੁੜ ਕੇ ਸਟਾਰਟ ਨਹੀਂ ਹੋਣੀ ਸੀ ਹੈ ਨਾ। ਮੁੜ ਕੇ ਗੈਡਾਂ ਟੁੱਟੀਆਂ ਪਈਆਂ ਆ। ਗੈਡ ਤਾਂ ਬਾਹਰ ਆਈ ਆ। ਇਹ ਵੀ ਟੁੱਟੀ ਆ, ਗੈਡ ਟੁੱਟ ਗਈ ਆ। ਹਾਂ ਬਾਹਰ ਆਈ ਆ ਗੈਡ ਗਈ ਆ ਟੁੱਟ। ਆ ਭਰਾਵਾ ਇਹਨਾਂ ਟਾਇਰਾਂ ਦਾ ਵੀ ਖਰਚਾ ਖੜ ਗਿਆ। ਟਾਇਰ ਵੀ ਗਏ ਹੋਈ ਆ, ਟਾਇਰ ਵੀ ਗਏ ਹੋਏ, ਟਾਇਰਾਂ ਦਾ ਵੀ ਖਰਚਾ ਖੜ ਗਿਆ ਠੀਕ ਹੈ ਜੀ। ਕਰ ਰਿਹਾ ਬਾਈ ਸੈੱਟ। ਇਹ ਕਰੰਟ ਸਕੂਟਰ ਨੂੰ ਸਾਰਾ ਇੱਥੋਂ ਹੀ ਜਾਂਦਾ ਹੈ ਨਾ। ਨਹੀਂ ਕਰੰਟ ਉੱਧਰ ਹੁੰਦਾ ਮੈਗਨੇਟ। ਅੱਛਾ ਫਿਰ ਇਹ ਕਿਹੜੀ ਇਹ ਤੇ ਇਹਦੇ ਕਰਕੇ ਸਕੂਟਰੀ ਕੱਲੀ ਵੀ ਸਟਾਰਟ ਹੁੰਦੀ। ਇਹ ਪ੍ਰੈਸ਼ਰ ਬਣਾਉਂਦੀ ਹੈ ਇੰਜਨ ਦਾ। ਹਾਂ ਸਹੀ ਆ, ਇਹ ਪ੍ਰੈਸ਼ਰ ਬਣਾਉਂਦੀ ਇੰਜਣ ਦਾ ਠੀਕ ਹੈ ਜੀ। ਮੈਂ ਸਮਝਦਾ ਰਿਹਾ ਮੈਂ ਕਰੰਟ ਹੋਣਾ ਇੱਧਰੋਂ ਆਉਂਦਾ ਸਾਲੇ ਤਾਂ ਸਟਾਰਟ ਹੁੰਦੀ। ਕੰਮ ਬਹੁਤ ਹੈ ਇੰਜਣ ਦਾ, ਦਿਮਾਗ ਬਹੁਤ ਜ਼ਿਆਦਾ ਜਾਣੀ ਕਿ ਵਰਤਣਾ ਪੈਂਦਾ ਇਹ ਚੀਜ਼ ਨੂੰ ਠੀਕ ਹੈ ਜੀ। ਸਿੱਖਿਆ ਬੰਦਾ ਇਹਨੂੰ ਹੱਥ ਪਾਇਓ, ਐਵੇਂ ਨਾ ਵੀਡੀਓ ਦੇਖ ਕੇ ਘਰੇ ਖੋਲ੍ਹ ਕੇ ਬੈਠਿਓ ਹਾਂ ਬਾਬਾ। ਹੋਰ ਹਾਂ ਘਰੇ ਖੋਲ੍ਹ ਕੇ ਨਾ ਬਹਿ ਜਾਓ ਵੀਡੀਓ ਦੇਖ ਕੇ। ਆਹ ਦੇਖੋ
ਕਿੱਦਾਂ ਨਿਕਲਦਾ। ਠੀਕ ਹੈ ਜੀ, ਤੇ ਬਾਅਦ 'ਚ ਸੂਤ ਨਹੀਂ ਆਉਣੀ ਕਹਾਣੀ। ਠੀਕ ਹੈ ਜੀ, ਮੁੜ ਕੇ ਫੇ ਕੁਆੜੀਆਂ ਦੇ ਹਾਂ ਮੁੜ ਕੇ ਕੁਵਾਰੀ 'ਤੇ ਜਾਣਾ ਪੈਣਾ ਭਰਾ ਕਹਿੰਦਾ। ਠੀਕ ਹੈ ਜੀ, ਸਾਡੇ ਮਸ਼ਹੂਰ ਕੁਆੜੀਆ ਜੀਵਨ। ਹਾਂ ਮਸ਼ਹੂਰ ਜੀਵਨ ਨਾਲ ਮੰਗਾ ਵੀ ਆ। ਠੀਕ ਹੈ, ਬਣਾ ਦੇ ਬਲੌਗ 'ਚ ਦਿਖਾਉਂਦੇ ਤੁਹਾਨੂੰ ਬੈਟ ਹੋਈ ਭਾਈ ਨੇ ਦੇਖਦਾ ਪਿਆ। ਇੱਦਾਂ ਦੇਖਣਾ ਪੈਂਦਾ। ਠੀਕ ਹੈ ਜੀ, ਸਾਰਾ ਹੀ ਹੈਡ ਦਾ ਹੈਡ ਕਹਿੰਦੇ ਇਹਨੂੰ, ਹੈਡ। ਠੀਕ ਹੈ ਜੀ, ਚੱਕ ਦਿਆਂਗੇ ਫੱਟੇ ਭਾਫਾਂ ਬੰਦ। ਲੈ ਵੀ ਹੁਣ ਜਾਊ ਇਹ ਖਰਾਬੀਏ ਦੇ। ਗੇਡਾਂ ਲੱਗਣੀਆਂ ਨਵੀਆਂ, ਬਾਲ ਲੱਗਣਗੇ ਨਵੇਂ। ਗੇਡਾ ਕੀ? ਗੇਡਾਂ ਵਾਲੀ ਟੁੱਟ ਗਈ ਆ, ਟੁੱਟ ਨਹੀਂ ਗਈ। ਅੱਛਾ, ਇਹ ਆ ਇੰਨੇ ਨੇ ਹੁਣ ਦੋਨੇ ਆ ਨਵੇਂ ਲੱਗਣੇ ਆ। ਸਹੀ ਆ। ਆ ਕੜੇ ਬਣਨੇ ਆ ਇੱਥੇ। ਸਹੀ ਆ। ਇਹ ਸਾਡੀ ਕਿੱਦਾਂ ਟੁੱਟ ਗਈ? ਇਹ ਵੀਰੇ ਚੱਲ ਜਾਲੇ ਘਸ ਜਾਂਦੀਆਂ। ਸਹੀ ਆ। ਖੁਸ਼ਕ ਹੋ ਜਾਂਦੀਆਂ, ਖੁਸ਼ਕ ਇਹ 6 ਮਹੀਨਿਆਂ ਦੇ ਵਿੱਚ 3 ਮਹੀਨਿਆਂ ਬਾਅਦ ਕਿਤੇ ਕਿਤੇ ਪੈਟਰੋਲ ਦੇ ਵਿੱਚ ਮੌਗਲ ਪਾਉਣਾ ਜ਼ਰੂਰੀ ਹੁੰਦਾ। ਸਹੀ ਆ, ਹੁਣ ਪਾਇਆ ਕਰੀਏ ਹੈ ਨਾ। ਹਾਂ, ਜਿਹੜੇ ਵਾਲ ਆ ਉਹ ਰਮਾ ਰਹਿਣ। ਸੁਣ ਲਓ, ਵਾਲ ਹੋ ਜਾਂਦੇ ਆ ਖੁਸ਼ਕ ਤੇ ਫੇਰ ਇਹ ਕੰਮ ਹੁੰਦੇ ਆ। ਸਹੀ ਆ, ਤੇ ਪਾਉਣਾ ਪੈਂਦਾ ਮੌਗਲ ਜੀ 3 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ। ਠੀਕ ਹੈ ਜੀ, ਮਹੀਨੇ 'ਚ ਭਾਵੇਂ ਮਾੜਾ ਜਿਹਾ ਪਵਾ ਦਿਓ। ਲੀਟਰ ਤੇਲ ਦੇ ਵਿੱਚ ਹਾਂ 1 ਬੋਤਲ ਦਾ ਢੱਕਣ ਦਾ ਮੌਗਲਾ ਢੱਕਣ ਪਾਉਣਾ ਚਾਹੀਦਾ। ਠੀਕ ਹੈ ਜੀ, ਲੀਟਰ ਤੇਲ ਦੇ ਵਿੱਚ 1 ਢੱਕਣ। ਮੌਗਲਾਂ ਦਾ। ਹਾਂ ਮੌਗਲ ਦਾ। ਠੀਕ ਹੈ ਜੀ, ਇਹ ਗੱਲਾਂ ਜ਼ਰੂਰੀ ਆ। ਮਣਾ ਨੂੰ ਬਲੌਗ 'ਚ ਦਿਖਾੜਦੇ ਤੁਹਾਨੂੰ ਅੱਗੇ। ਬਲੌਗ ਪੂਰਾ ਕਰ ਦਈਏ। ਐਵਰੇਜ ਪਤਾ ਨਹੀਂ, ਦੇਖੀ ਨਹੀਂ ਕਦੇ। ਗਾਣਾ ਚੱਲਦਾ ਕਾਪੀਰਾਈਟ ਆ ਜਾਣਾ। ਆ ਗਾਣੇ ਦਾ ਕਾਪੀਰਾਈਟ ਆ ਜਾਂਦਾ। ਹੁੰਦੇ ਆ ਪਾਣੀ ਜਵਾਨੀ ਇਹ ਵੀ ਨਵਾਂ ਪੈ ਗਿਆ ਨਾ, ਜੋ ਉਹੀ ਆ ਨਾ, ਉਹਦਾ ਹੀ ਆ। ਉਹ ਜੀ ਪੈਸਟਲ ਫਿੱਟ ਹੋਣ ਲੱਗਾ।
ਇਹਨੂੰ 8 ਵਜਣੇ ਆ ਕੁਗੀ ਫੇਰ ਨੂੰ ਪਹਿਲੇ ਟਾਈਮ ਖੜੀ ਕਰਦੀ ਜੋਰ ਲਾ ਲਈ ਚੁੱਕਣੇ ਨੀ ਅੰਡਾਰਾ ਬਨ ਬਨ ਆਵਾਂਗੇ ਅਸੀਂ ਗੋਲੀਆਂ ਦੇ ਨਾਲ ਬੁੱਕਣੇ ਨੀ ਯਾਰ ਮੇਰੇ ਘੁੰਮਦੇ ਫਿਰਦੇ ਰਾਤਾਂ ਨੂੰ ਹੋਇਆ ਵੀਆਂ ਲਾਤਾਂ ਨੂੰ ਫੁਰਤੀ ਦੇਖੋ ਬੰਦੇ ਦੀ ਬਾਬਾ ਹੁਣ ਐਵਰੇਜ ਕਰੂਗੀ ਮੇਰਾ ਭਰਾ ਤੇ ਕਿੰਨੇ ਕੁ ਦੀ ਐਵਰੇਜ ਕਰਦੀ ਆ ਫਿਰ ਵੀ 35-40 ਕਰੀ ਹੁੰਦੀ ਆ ਤੇ 40 ਦੀ ਐਵਰੇਜ ਸੈੱਟ ਆ ਮੇਨ ਤੇ 40 ਕਰੀ ਕਰਨੀ ਆ ਸਹੀ ਆ ਲੋਕਲ ਤਾਂ ਹੋਈ ਹਾਂ 30 ਟੂਬ ਦੀ ਰੀਮੈਕਸ ਹੈ ਨਾ Song ਅੱਧਾ ਦੇ ਲਈ ਨਾ ਕਦੇ ਕਾਤਾਂ ਨੂੰ ਨੀ ਯਾਰ ਮੇਰੇ ਤੈਨੂੰ ਨੀ ਯਾਰ ਮੇਰੇ ਇਹ ਵੀ ਦਿਮਾਗੀ ਜਾਮ ਆ ਇੰਜਣ ਤੇ ਉਹਦਾ ਪਾਣੀ ਤਾਂ ਬਚ ਸਕਦਾ ਹਨਾ ਇਹੀ ਇੰਜਣ ਮੈਂ ਵੱਜਦੇ ਕੱਢ ਕੇ ਭੈਣ ਚੋਦੀ ਗੱਡੀ ਬਣਾ ਕੇ ਇਹੀ ਇੰਜਣ ਲਾ ਦਿਓ ਲੱਗ ਜਾਣਾ ਹਨਾ ਪੈਸੇ ਲੱਗਦੇ ਪਰ ਮੋਟਰਸਾਈਕਲ ਦਾ ਇੰਜਨ ਲਾ ਕੇ ਬਣਾ ਲਓ ਗੱਡੀ ਨਹੀਂ ਆਹ ਸਕੂਟਰੀ ਦਾ ਜ਼ਿਆਦਾ ਸਹੀ ਰਹਿੰਦਾ ਹਨਾ ਸਕੂਟਰੀ ਤੇ ਵੀ ਬਣ ਜਾਣਾ ਮੋਟਰਸਾਈਕਲ ਦੇ ਤੈਨੂੰ ਮਰੂਤੀ ਮਿਲੀ ਨਹੀਂ ਤੈਨੂੰ ਮਰੂਤੀ ਮਿਲੀ ਨਹੀਂ ਸਕੂਟਰੀ ਯਾਰ ਮਿਲਦੇ ਨਹੀਂ ਮੈਂ ਪੈਸੇ ਖਾ ਲੈ ਜਾਨੂੰ ਆਹ रोड पार करा देना मैं हो गया फैक्ट जुगाड़ सारा ही ठीक है जी इंजन वगैरह हो गया सैट हम चला के देखा किदा जी चलती है एवरेज वगैरह सारी तेल तूल बाई कहता घट खाऊगा सारे ठीक है जी
ਸਮਾਨ ਸਾਰਾ ਹੀ ਨਵਾਂ ਪੈ ਗਿਆ। ਕਿੱਕਾਂ 'ਚ ਪ੍ਰੋਬਲਮ ਆਉਂਦੀ ਸੀ, ਜਿਹੜੇ ਕੱਢਦਾ ਮੁੰਡੇ ਤੇਰੇ ਸ਼ਹਿਰ ਘੁੰਮਦੇ। ਨਵਾਂ ਪਾਇਆ ਆ ਇਹ ਤੋਂ ਹੋਇਆ ਇਹ, ਜਦੋਂ ਸਰਵਿਸ ਕਰਾਈ ਸੀ ਉਹ ਤੋਂ ਪਵਾਇਆ ਹੋਣੀ ਇਹ ਤਾਂ ਸਹੀ ਨਹੀਂ ਆ। ਟੇਡਾ ਕੱਸ ਕੇ ਸਾਰੀ ਦੁਨੀਆ ਖਰਾਬ ਕੀਤੀ ਹੈ। ਜਿੱਦਾਂ ਚੱਲੂਗਾ ਇਹ ਦੇਖਦੇ ਆਉਣਾ ਉਹ ਟੱਪਾ ਜਿਹਾ ਲਾਉਣ ਵਾਲਾ ਰਹਿੰਦਾ ਬਸ, ਬਾਕੀ ਤਾਂ ਠੀਕ ਆ। ਨਾਲ ਤੁਰੇ ਨਹੀਂ ਜਨਾਨੀਆਂ ਰਾਜੇ ਬੁਰੇ ਨਹੀਂ, ਸੜਕਾਂ ਦੇ ਉੱਤੇ ਜ਼ਿੰਦਗੀ ਆਪਾਂ ਲੈ ਤੇ ਹਟਾ ਨਾਲ ਕਿਸ਼ਰੇ ਨਹੀਂ। ਉਹ ਟੱਪਾ ਜਿਹਾ ਕੱਟੂ ਲੱਗਾ ਮੇਰੇ ਦਾ, ਇਹ ਜ਼ਰੂਰ ਕਰਿਓ। ਹੁਣ ਇਹ ਟਾਇਟ ਨਾ ਹੋਊਗੇ, ਟਾਇਟ ਹੋ ਜਾਂਦੀਆਂ ਜੀ ਨਾ, ਟਾਇਟ ਹੋਣ ਨਾਲ ਉਹ ਪਾਵਰ ਨਹੀਂ ਬਣਦੀ ਸੀ ਨਾ, ਬਾਲ ਬਾਹਰ ਆ ਜਾਂਦਾ ਜੀ ਨਾ। ਹਾਂ ਸਹੀ ਆ। ਸ਼ਹਿਰ ਘੁੰਮਣ ਦੁਆਰੇ ਬੋਲਦੇ ਆ ਕੇਰ ਨਾ ਕਰੀ ਮੈਨੂੰ ਸਾਰਾ ਘੁੰਮਣ ਮੇਰਾ ਵੀ ਕਿੱਥੋਂ ਮੇਰੀ ਵੀ ਕਰੋ। ਤੇ ਬਸ ਹੁਣ ਹੋ ਗਿਆ ਬਲੌਗ ਐਂਡ ਬਲੌਗ ਦਾ। ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਦਾ ਕੰਮ ਕਿੱਦਾਂ ਦਾ ਲੱਗਾ, ਠੀਕ ਹੈ ਜੀ। ਤੇ ਬਾਈ ਦਾ ਚੈਨਲ ਵੀ ਹੈ ਲਵਲੀ ਦੇ ਨਾਲ, ਤੁਹਾਨੂੰ ਲਿੰਕ ਥੱਲੇ ਦੇ ਮਿਲ ਜੂਗਾ, ਠੀਕ ਹੈ ਜੀ, ਵੀਡੀਓ ਦੇ ਵਿੱਚ, ਠੀਕ ਹੈ। ਤੇ ਉੱਤੇ ਜਾ ਕੇ ਬਾਈ ਨੂੰ ਫੋਲੋ ਕਰੋ ਚੈਨਲ ਨੂੰ। ਨਵਾਂ ਨਿਊ ਚੈਨਲ ਖੋਲ੍ਹਿਆ, ਹਲੇ 1-2 ਵੀਡੀਓ ਪਈਆਂ ਆ, ਅੱਜੇ ਚੈਨਲ ਖੋਲ੍ਹਿਆ ਆ, ਠੀਕ ਹੈ ਜੀ। ਸ਼ੇਅਰ ਜ਼ਰੂਰ ਕਰਿਓ ਜਾ ਕੇ ਮੇਰਾ ਭਰਾ, ਠੀਕ ਹੈ। ਹੋ ਗਿਆ ਬਾਈ ਐਂਡ, ਬਸ ਹੋ ਗਿਆ ਕਲੀਅਰ। ਹੁਣ ਟਾਪਾ ਜਿਹਾ ਕੱਸਣੇ ਵਾਲਾ ਉਹ ਤਾਂ ਤੁਹਾਨੂੰ ਪਤਾ ਹੀ ਆ, ਉਹਦੇ ਬੰਦਾ ਫਿੱਟ ਕਰ ਦਿੰਦਾ ਹੈ ਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।